Bismillahirrahmanirrahim. Assalamu alaikum. Ji ummeed hai sare bhai bhaiyon theek ho sohna laane se man jo so ji aaj kaari hai kaari koi banane hai thoda bahuta koi sabzi wagaira banane hai kehdi banane hai thodi der ji tusse je le bahar ya jaane joge koi na kyunki mausam kaafi kharab hai barish hon lagi hui hai sa thand bhi hai bahar jaane ne koi dil bhi nahi karna ho sakna later on jaao par filhal kaari koi recipe banai ja dasne hai kaafi bhai banane ਉਹ ਪਾ ਕੇ ਸਿੰਘਣੀ ਵੀ ਰੈਸਪੀ ਬਣਾਇਆ ਕਰੋ ਉਹਨਾਂ ਕੀ ਨਹੀਂ ਛੋੜਨਾ ਉਹਨਾਂ ਨੇ ਰੈਸਪੀ ਜ਼ਰੂਰ ਬਣਾਉਣੀ ਹੈ ਪਰ ਉਹਨਾਂ ਨੇ ਇੰਗਰੀਡੀਐਂਟਸ ਮੈਂ ਤੁਸੀਂ ਦੱਸ ਹੀ ਨਾ ਸਕਣਾ ਪੂਰੀ ਫੁੱਲ ਰੈਸਪੀ ਨਾ ਦੱਸ ਹੀ ਸਕਣਾ ਅਲਾਊਡ ਨਹੀਂ ਹੈ ਉਹਨਾਂ ਕੋਲ ਮੈਂ ਪੁੱਛਿਆ ਸੀ ਉਹਨੇ ਸਰ ਨਹੀਂ ਸਾਰੀਆਂ ਸਾਂ ਪੂਰੀ ਜਿਹੜੇ ਇੰਗਰੀਡੀਐਂਟਸ ਹਨ ਸਾਰੇ ਉਹ ਸਾਨੂੰ ਨਾ ਦੱਸ ਹੀ ਸਕਣੇ ਲੇਕਿਨ ਕੋਈ ਨਾ ਕੋਈ ਤੁਸੀਂ ਦੱਸ ਹੀ ਸਕਦੇ ਹੋ ਇਤਨੀ ਬੜੀ ਗੱਲ ਹੈ ਉਹਨਾਂ ਨੇ ਉਹਨਾਂ ਅਲਾਊ ਕੀਤਾ ਵੀਡੀਓ ਬਣਾਉਣੇ ਨਾ ਵਲੋਗ ਬਣਾਉਣਾ ਉੱਥੇ ਜੇ ਜਿਹਾ ਵਲੋਗ ਬਣਾ ਹੀ ਸਕਣੇ ਆ ਜਿਹੜਾ ਮਰਜ਼ੀ ਹੈ ਬਣਾਓ ਲੇਕਿਨ ਉਹਨਾਂ ਨੇ ਜਿਹੜੀ ਰੈਸਪੀਆਂ ਉਹ ਸ਼ੇਅਰ ਨਾ ਕਰੀ ਸਕਣਾ ਜਿਹੜੇ ਇੰਗਰੀਡੀਐਂਟਸ ਉਹ ਬਾਣੇ ਅਤੇ ਹੁਣ ਅੱਜ ਚਲੋ ਘਰ ਜੋ ਕੁਝ ਬਣਾਉਣੇ ਆ ਉਹ ਤੁਸਾਂ ਨਾਲ ਸ਼ੇਅਰ ਕਰ ਸਾਂ ਕਿਹੜੇ ਕਿਹੜੇ ਇੰਗਰੀਡੀਐਂਟਸ ਪੈਣੇ ਅਤੇ ਜੁੱਲੀਆਂ ਕਿਚਨੇ 'ਚ ਸਕਦੇ ਹਾਂ ਕਿਆ ਬਣਨ ਲੱਗੇ ਆ ਅਸਾਂ ਬਣਾ ਲੱਗੇ ਹਾਂ ਭਿੰਡੀ ਆਲੂ ਭਿੰਡੀ ਆਲੂ ਵੀ ਇਕੱਠੀ ਤਾਂ ਰੱਖੇ ਨੇ ਭਿੰਡੀਆਂ ਵੀ ਇਕੱਠੀ ਤਾਂ ਰੱਖੀਆਂ ਇਹ ਅੱਜ ਬਣਾਉਣੇ ਆ ਇਹ ਪਿਆਜ਼ ਹੀ ਅਸੀਂ ਛਿੱਲੀ ਕਿੰਦਾ ਫਿਰ ਅਸੀਂ ਕੱਟ ਰਹੇ ਹਾਂ ਨਿੱਕਾ ਨਿੱਕਾ ਟੋਕਾ ਤਿਆਰ ਹੋਣ ਲੱਗੇ ਆ ਅਤੇ ਅਸੀਂ ਤੇਜ਼ ਕਰਨ ਲੱਗੇ ਹਾਂ ਅਤੇ ਉਹ ਕਾਫੀ ਠੰਡਾ ਹੋਇਆ ਆ ਪਿਆਜ਼ ਦੀ ਫੜਾ ਕੱਟਣ ਗਿਆ ਕੜਾਹੀ ਅਸਾਂ ਰੱਖੀ ਨਹੀਂ ਆ ਬਾਣੀ ਅਸਾਂ ਤੇਲ ਕੋਈ ਜੀ ਤੇਲ ਤਾਂ ਸਾਰਾ ਹੋ ਗਿਆ ਗਰਮ ਇਸ ਨੇ ਬਾਣੀਆ ਤੋਂ ਹੁਣ ਪਿਆਜ਼ ਪਿਆਜ਼ ਫਰਾਈ ਕਰਨੇ ਆ ਹੁਣ ਪਿਆਜ਼ ਅਸਾਂ ਉੱਪਰ ਲਿਟ ਦੇਈ ਜਿਹੜੀ ਆ ਥੋੜ੍ਹਾ ਜਿਹਾ ਗੋਲਡਨ ਬਰਾਊਨ ਜਿਹਾ ਵੈ ਇਤਨੀ ਦੇਰ ਤੱਕ ਅਸਾਂ ਟੁੱਟ ਰਹੇ ਹਾਂ ਲੰਗਰੀ 'ਚ ਸੁੱਕਾ ਸੜੀਆਂ ਜੇ ਵੈਸੇ ਨੋਰਮਲੀ ਪੀਜ਼ਾ ਰੱਖੇ ਆ ਹੁਣ ਗ੍ਰਾਇੰਡ ਕਰੀਦਾ ਲੇਕਿਨ ਖਤਮ ਹੋਏ ਸੀ ਅਸੀਂ ਹੁਣ ਥੋੜ੍ਹਾ ਲੰਗਰੀ 'ਚ ਹੋ ਕੇ ਕਰਨੇ ਆ ਟੁੱਟੀ ਨਹੀਂ ਆ ਥੋੜ੍ਹਾ ਜਿਹਾ ਕੋਈ ਨਹੀਂ ਧਰਨੀਆਂ ਸਾਰਾ ਤੋਂ ਹੋ ਹੀ ਗਿਆ ਥੋੜ੍ਹਾ ਦਿਲ ਫਰ ਗਿਆ ਕਰੀ ਕਹਿੰਦਾ ਆ ਇੱਧਰ ਪਿਆਜ਼ ਵੀ ਸਾਰਾ ਫਰਾਈ ਹੋ ਗਿਆ ਬਹੁਤ ਜ਼ਿਆਦਾ ਅਸੀਂ ਬਰਾਊਨ ਨਹੀਂ ਕਰਨਾ ਮਾੜਾ ਮਾੜਾ ਬਰਾਊਨ ਕਰਨਾ ਤਾਂ ਨਾਲ ਹੀ ਅਸਾਂ ਬਾਣੀਆਂ ਇਸਨੇ ਭਿੰਡੀਆਂ ਭਿੰਡੀਆਂ ਕੱਟੀ ਧੂਰੀ ਕਾਈ ਰੱਖੀ ਨਹੀਂ ਅਸਾਂ ਪਹਿਲੇ ਮਾਰੀਆਂ
ਇਹ ਤਾਂ ਕੁਝ ਅਸਾਂ ਗ੍ਰੀਨ ਚਿੱਲੀ ਵੀ ਨਾਲ ਹੀ ਸੈੱਟ ਜੋੜੀਆਂ, ਹਰੀਆਂ ਮਿਰਚਾਂ ਥੋੜ੍ਹਾ ਬਹੁਤਾ ਮਿਕਸ ਕਰੀਨੇ ਆ, ਸੇਕ ਲੱਗੀ ਗਿਆ ਭਿੰਡੀਆਂ ਦੀ, ਇੰਨੇ ਥੋੜ੍ਹਾ ਜਿਹਾ ਮਿਕਸ ਕਰਨੇ, ਜ਼ਿਆਦਾ ਨਹੀਂ ਲਾਈ ਨਾ, ਬਹੁਤ ਜ਼ਿਆਦਾ ਲਾਓ ਤਾਂ ਫਿਰ ਭੁਰੀ ਜਾਣੀ ਆ, ਮਾੜਾ ਮਾੜਾ ਆਰਾਮ ਨਾਲ ਦੇ ਨਾਲ ਲਾਈ ਕੇ ਨੂੰ ਮਿਕਸ ਕਰੀ ਲਓ ਚੰਗੀ ਤਰ੍ਹਾਂ ਪਿਆਜ਼ਾਂ 'ਚ, ਅਤੇ ਨਾਲ ਹੀ ਅਸਾਂ ਬਾਹਣੇ ਹੁਣ ਲੂਣ ਜ਼ਿਆਦਾ ਕਿ ਲੂਣ ਸਾਡਾ ਗਿਆ ਤਕਰੀਬਨ ਇੱਕ ਚਮਚ ਟੇਬਲ ਸਪੂਨ ਜਿਹੜੀ ਉਹ ਹੀ ਆ ਉਹ, ਆਹੋ ਬਸ ਉਹਨੇ ਨਾਫੀ ਤੋੜੀ ਦਾ ਬਾਣੇ ਨਹੀਂ ਜਾਂਚ ਕੋਈ ਨਹੀਂ ਹੈ, ਤਾਂ ਅਸਾਂ ਇਸੇ ਤਰ੍ਹਾਂ ਹੀ ਬਾਣੇ ਹੋਣੇ ਆ, ਸਾਰੀ ਜ਼ਿੰਦਗੀ ਹੋਈ ਗਈ ਆ, ਬੁੱਢੇ ਹੋਈ ਗਏ ਆ, ਇਸ ਤਰ੍ਹਾਂ ਬਾਣੇ ਨਾ ਪਿਆ ਕਰਦਾ ਜੀ, ਬਿਹਤਰੀਨ ਆਂਡੀ ਬਣਨੀ ਹੈ, ਕੋਈ ਜੀ ਪ੍ਰੋਪਰ ਸਹੀ ਪ੍ਰੋਫੈਸ਼ਨਲ ਕੋਈ ਪੱਕੇ ਸ਼ੈੱਫ ਤਾਂ ਹੈ ਕੋਲ, ਜੇ ਹੁਣ ਲਾਪੀ ਚੋਲੀ ਦਾ ਚੀਜ਼ਾਂ ਪਾਇਆ ਕਰੋ, ਸ਼ੈੱਫ ਤਾਂ ਹੈ ਜੀ ਬਹੁਤ ਸਾਰੇ ਪੂਰੇ ਸ਼ੈੱਫ, ਲੇਕਿਨ ਨਾ ਆਪਣੇ ਤੋਲੇ ਨੇ, ਭਿੰਡੀਆਂ ਸਾਡੀਆਂ ਹੈਗੀਆਂ ਨੂੰ ਫਰਾਈ ਹੋਣ ਬਾਣੇ ਨਾਲ ਮਸਾਲੇ, ਮੈਂ ਤੁਸੀਂ ਬੱਕ ਪਲੇਟਾਂ 'ਚ ਬਾਈ ਦਾ ਹੁਣ ਦੱਸੇ, ਜਿਵੇਂ ਕਿ ਚਿੱਲੀ ਪਾਊਡਰ, ਟਮਾਟਰ ਪਾਊਡਰ, ਇਹ ਜਿਹੜੀ ਕਿ ਸਾਰਾ ਕੁਝ ਮਿਕਸ ਸੀ ਹੁਣ ਆਈ ਸਨੇ, ਅੱਛਾ ਰੈਡ ਚਿੱਲੀ ਕੌਣੀ ਕਿਆ ਕਿਆ ਇਸ ਨੇ, ਕੜੀ ਪਾਊਡਰ ਹੈ, ਪੈਪਰਿਕਾ, ਤ੍ਰੈ ਚੀਜ਼ਾਂ ਉਸ ਚਿੱਲੀ ਪਾਊਡਰ ਕੋਲੀ ਹੈ, ਇਸ ਨੇ ਗਰਮ ਮਸਾਲਾ, ਇਹ ਸੁੱਕਾ ਧਨੀਆ ਜਿਹੜਾ ਮੈਂ ਤੁਸੀਂ ਦੱਸਿਆ ਤਾ, ਚਿੱਲੀ ਪਾਊਡਰ ਅਸਾਂ ਬਾਹਲੇ ਗੋਣਾ, ਚਿੱਲੀ ਪਾਊਡਰ ਲੋਕ ਬਾਹਲੇ ਪਰ ਅਸ ਕੋਲਾ ਬਾਹਲੇ, ਅਸ ਇਤਨੀ ਮਿਰਚ ਖਾਣੇ ਕੋਲ, ਇਸ ਵਾਸਤੇ ਚਿੱਲੀ ਪਾਊਡਰ ਯੂਜ਼ ਹੀ ਗੋਣਾ ਕਰਨਾ, ਬਸ ਬਸ ਔਰ ਨਾਲ ਹੀ ਬਾਹ ਲੱਗੇ ਟਮਾਟਰ, ਟਮਾਟਰ ਕੱਟੇ ਦੇ ਨਾਲ ਰੱਖੇ ਸਰ, ਅਸਾਂ ਆਪਣੋ ਕਰੀ ਜੋੜੀ ਹੈ ਬੰਦ, ਬੰਦ ਇਸ ਵਾਰ ਅਸਾਂ ਕੀਤੀ ਹੈ, ਟਮਾਟਰ ਵੀ ਗਲੀ ਗਿਆ ਸਰ, ਤਕਰੀਬਨ ਦੋ ਤਰੇ ਮਿੰਟ ਆਪਣੋ ਬੰਦ ਕਰਨਾ, ਇਹਨਾਂ ਟਮਾਟਰ ਥੋੜ੍ਹਾ ਬਹੁਤ ਗਲੀ ਗਏ, ਅਸਾਂ ਨਾਲ ਹੀ ਬਾਣੇ ਆਉਣਾ ਆਲੂ, ਕੋਈ ਬਾਸ ਉਡਾਉਣੇ ਨਾ, ਹਰ ਬੰਦੇ ਨਾਲ ਆਪਣਾ ਤਰੀਕਾ ਹੋਣਾ ਬਣਾਉਣੇ ਨਾ, ਪਰ ਮੈਂ ਸਾਰੀ ਜ਼ਿੰਦਗੀ ਇਸੇ ਤਰ੍ਹਾਂ ਬਣਾਉਣੀ ਸੀ, ਬਾਸ ਉਹਨਾਂ ਬਣਾਉਣੀ ਹੈ ਆਪਣੇ ਤਰੀਕੇ ਨਾਲ, ਆਲੂ ਵੀ ਚੰਗੀ ਤਰ੍ਹਾਂ ਤਾਂ ਮਿਕਸ ਕਰੀ ਦਿੰਦੇ, ਬਸ ਥੋੜ੍ਹਾ ਗੈਸ ਥੋੜ੍ਹਾ ਮੱਠਾ ਕਰਨੇ ਆ, ਆਪ ਨੂੰ ਅਸੀਂ ਬੰਦ ਕਰਨੇ ਆ, ਤਾਂ ਇਹ ਆਲੂ ਵੀ ਸਾਰੇ ਗਲੀ ਆ, ਅਤੇ ਬੰਦ ਕਿਤਨੀ ਦੇਰ ਕਰਨਾ, ਤਕਰੀਬਨ 5 ਕੁ ਮਿੰਟ, ਜੀ ਹੁਣ ਟੋਪੀ ਕੋਟ ਲਾਈ ਕਿੰਨਾ ਆ, ਅਤੇ ਨਾਲ ਬ੍ਰੈਡ ਅਤੇ ਰੋਟੀ ਇਹ ਭੋਰੀ ਅਤੇ ਸੇੜੀ ਦਾ ਰੱਖੀ ਹੈ, ਗਮਾਂਡੀਆਂ ਵਾਲਿਆਂ ਨੇ ਕੁੱਕੜ ਭੁੱਖਾ ਪਏ ਆ, ਗਏ ਆਪ ਬਾਹਰ ਕੁਛ ਹੈ,
ਤੇ ਮੈਂ ਉਹਨੂੰ ਫੋਨ ਕੀਤਾ ਮਾੜਾ ਕੁੱਕੜ ਭੁੱਖਾ ਸਵੇਰੇ ਨਾ ਉਸਕੀ ਕੋਈ ਰੋਟੀ ਛੋਟੀ ਬਾਈ ਉਹਨੂੰ ਤਾਂ ਜੁਲਿਆ ਬਾਹਰ ਨੇਰਾ ਵੀ ਕਾਫੀ ਹੈ ਤਾਂ ਉਸੇ ਰੋਟੀ ਬਾਣੀ ਤਾਂ ਕੋਈ ਨੇਰਾ ਤਾਂ ਕਾਫੀ ਹੈ ਪਏ ਆ ਤਾਂ ਚਲੋ ਹੁਣ ਇੰਨੀ ਲਾਈਟ ਤਾਂ ਬਾਲੀ ਕਿੰਨੀ ਹੈ ਅਜੇ ਗੰਦ ਸਾਫ ਨਹੀਂ ਕੀਤਾ ਅਸਾਂ ਜੇ ਸਕਾਫੋਲਡਿੰਗ ਲੱਗੀ ਵੀ ਹੈ ਉਹਦੇ ਕੋਲ ਸਕਾਫੋਲਡਿੰਗ ਹਾਲੇ ਲੱਗੀ ਵੀ ਹਾਲੇ ਲਾਈਦੇ ਨਹੀਂ ਗਏ ਉਹ ਮਾੜੇ ਨਿਊ ਈਅਰ ਤੋਂ ਬਾਅਦ ਹੀ ਲਾ ਸਕ ਇੱਧਰ ਵੀ ਕਾਫੀ ਗੰਦ ਗੇਟ ਵੀ ਬੰਦ ਹੋ ਸੀ ਮੈਂ ਬਾਸਾਂ ਕਿਸ ਤਰ੍ਹਾਂ ਗੇਟ ਇਸ ਤਰ੍ਹਾਂ ਬੰਦ ਗੇਟ ਤਾਂ ਖੋਲ੍ਹੀ ਕਹਿੰਦਾ ਥੋੜ੍ਹਾ ਜਿਹਾ ਖੋਲ੍ਹਿਆ ਆ ਤਕੜੇ ਹੋਣੇ ਸਰ ਕੁੱਕੜ ਹੈ ਕੁੱਥੇ ਆ ਉਹ ਅੰਦਰ ਕੋਠੀ 'ਚ ਕੁਦਾ ਛਾਪੇ ਆ ਇੱਥੇ ਅੰਦਰ ਕਾਫੀ ਚਿੱਕੜ ਰਾਹ ਲਾਉਂਦੇ ਹਾਂ ਅੰਦਰ ਜਾਣੇ ਨਾ ਬਾਰਿਸ਼ ਵੀ ਹੋਣੀ ਰਹੀ ਹੈ ਇਹ ਬੈਠੀ ਹੈ ਇਹ ਉੱਪਰ ਛੱਤ ਹੈ ਇਹ ਦੇਸੀ ਹੈ ਅੱਛਾ ਦੇਸੀ ਉਧਰੋਂ ਇਹ ਤਾਂ ਕਿਹਨੂੰ ਇਹ ਸਾਰਾ ਚਿੱਕੜ ਹੀ ਇੱਥੇ ਪਏ ਆ ਤਾਂ ਮੁੜੀ ਤਾਂ ਵਾਪਸ ਮੈਂ ਆਪਣੇ ਅੰਦਰ ਵੀ ਜਾਣਾ ਇਸ ਤਰ੍ਹਾਂ ਇੱਥੇ ਵੀ ਕਿੱਥੋਂ ਰਾਹ ਕੋਈ ਬਣਾਉਣੇ ਆ ਅਸੀਂ ਚਾਹੀਦਾ ਉਧਰੋਂ ਵੀ ਰਸਤਾ ਤੱਕਣਾ ਮੈਂ ਦੂਏ ਪਾਸੋਂ ਪਿਛਲੇ ਪਾਸੋਂ ਪਿਛਲੀ ਸਾਈਡ ਉੱਪਰੋਂ ਕਿਉਂਕਿ ਉਹਦੇ ਚਿੱਕੜਾ 'ਚ ਮੈਂ ਜਾਣਾ ਨਾ ਚਾਹੁੰਦਾ ਅੱਛਾ ਬਾਈ ਹੁੰਦੇ ਹਾਂ ਇੱਥੋਂ ਉਹ ਅੰਦਰ ਅੰਦਰ ਵੀ ਤਾਂ ਖਾਈ ਕਿੰਨੀ ਸੀ ਮੈਂ ਤਾਂ ਕਿ ਬੈਠੇ ਆ ਦੇਸੀ ਕੁੱਕੜ ਹੈ ਜੀ ਅਸੀਂ ਚੰਗੀ ਤਰ੍ਹਾਂ ਬੰਦ ਕਰੀ ਛੁੜਨੇ ਹਾਂ ਤਾਂ ਕਿ ਇੱਥੇ ਕੋਈ ਬਿੱਲੀ ਛਿੱਲੀ ਨਾ ਬੜਾ ਹੈ ਬਿੱਲੀ ਸਾਡੀ ਤਾਂ ਕੁੱਕਦਰ ਫਿਰਨ ਲੱਗ ਗਈ ਹੈ ਇਸ ਕੀ ਬਾਰਿਸ਼ਾਂ 'ਚ ਆਰਾਮ ਨਹੀਂ ਬਾਕੀ ਕੁੱਕੜਿਆਂ ਕਿਤੇ ਅਸਾਂ ਰੋਟੀ ਰੋਟੀ ਬਾਈ ਆਏ ਹਾਂ ਹੁਣ ਤੱਕੜੇ ਹਾਂ ਆਪਣੇ ਆਲੂ ਆਲੂ ਤੱਕੜੇ ਹਾਂ ਭਿੰਡੀ ਆਲੂ ਕਿੱਥੇ ਤੱਕ ਪਹੁੰਚੀ ਰੇਹੜੀ ਦਾ ਅਸਾਂ ਫੋਨ ਲਾਈ ਛੋੜੀ ਆਲੂ ਗੱਲੇ ਨੂੰ ਕੋਣੀ ਗੱਲੇ ਕੋਈ ਆਲੂ ਵੀ ਗੱਲੀ ਗਏ ਟਮਾਟਰ ਵੀ ਗੱਲੀ ਗਏ ਅਤੇ ਤੇਲ ਵੀ ਚੜੀ ਆਇਆ ਤੇਲ ਤੁਸੀਂ ਤੱਕੜੇ ਹੋ ਸੋ ਅਤੇ ਮਤਲਬ ਹੈਗੇ ਆਂਡੀ ਹੋਈ ਗਈ ਜਿਹੜਾ ਤੇਲ ਚੜੀ ਹੈ ਆਂਡੀ ਹੋਈ ਗਈ ਹੈ ਰੈਡੀ ਆ ਕੇ ਜੀ ਆਲੂ ਕਿਸ ਤਰ੍ਹਾਂ ਗੱਲਿਆ ਰੈਡੀ ਹੋਈ ਗਈ ਹੁਣ ਉੱਪਰ ਇਸਨੇ ਬਾਣੇ ਅਸਾਂ ਥੋੜ੍ਹਾ ਜਿਹਾ ਜੀਰਾ ਜੀਰਾ ਮਲੋੜੇ ਮਲਾੜੀ ਦਾ ਬਾਈਨਾ ਐਦੋ ਹੱਥਾਂ ਪਰ ਰੱਖੋ ਤਾਂ ਲੀਵਰ ਥੋੜ੍ਹਾ ਮਲੋੜੋ ਇਸ ਕੀ ਹੈ ਇਸ ਤਰੀਕੇ ਨਾਲ ਅਤੇ ਉੱਪਰ ਬਰੂਰੀ ਹੋ ਇਸਨੇ ਥੋੜ੍ਹੀ ਚਲੋ ਇਹ ਖੁਸ਼ਬੋ ਹੋ ਜਾਣੀ ਹੈ ਅਸੀਂ ਆਪਣੋ ਹੁਣ ਕਰੀ ਜਾਂਦੇ ਹਾਂ ਗੈਸ ਕਰਨੇ ਹਾਂ ਬੰਦ ਅਤੇ ਇਸ ਕੀ ਆਪਣੋ ਕਰਨੇ ਹਾਂ ਲਿਡ ਦੇ ਜਾਂਦੇ ਹਾਂ ਆਪਣੋ ਬੰਦ ਕਰੀ ਜਾਂਦੇ ਹਾਂ ਠੀਕ ਹੈ ਤਾਂ ਗੈਸ ਵੀ ਅਸਾਂ ਬੰਦ ਕਰੀ ਜੁੜਿਆ ਹੁਣ ਤੱਕ ਹੀ ਉਹ ਸਹੀ ਹੈ ਸਾਡੀ ਜਿਹੜਾ ਵਲੋਗ ਸੀ ਆਲੂ ਭਿੰਡੀਆਂ ਰੈਸਪੀ ਬਣਾਈ ਹੈ ਉਮੀਦ ਕਰਨੇ ਆ ਜਿਹੜੀ ਵੀਡੀਓ ਤੁਸੀਂ ਪਸੰਦ ਆਈ ਹੋ ਸੀ ਪਸੰਦ ਆਈ ਹੈ ਤਾਂ ਲਾਈਕ ਕਰੀ ਜੋੜੋ ਸ਼ੇਅਰ ਕਰੀ ਜੋੜੋ ਸਬਸਕ੍ਰਾਈਬ ਕਰੀ ਜੋੜੋ ਤੁਸੀਂ ਮਿਲ ਸਕਦਾ ਅਗਲੀ ਵੀਡੀਓ 'ਚ ਅਗਲੇ ਵਲੋਗ 'ਚ ਇਤਨੀ ਦੇਰ ਦਾ ਕਪੜਾ ਗਿਆ ਰੱਖੇ ਮਾੜੇ ਵਾਸਤੇ ਦੁਆ ਕਰੀ ਜੋੜੇ ਅੱਲਾ ਹਾਫਿਜ਼।